हाँ जी, सत श्री अकाल सारे, उम्मीद है तुम सारे ठीक ठाक होवोंगे। असीं भी बिल्कुल ठीक ठाक हाँ। मौसम बड़ा सोहना सीगा ते असीं ना शाम नूं जल्दी खाना खा लिया, 7 बजे खाना खा के ते असीं थोड़ा गेड़ा कढ़न आ गए वी चल रोटी हजम हो जूगी। हवा हुआ वधिया चलदी सी, कोले पानी भी वहिंदा है, वी बहुत वधिया लगदा है। हुण दिख रहा होना कैमरे 'च ते आवाज़ तां आ ही रही है, ते पहाड़ी जिहा एरिया लगदा इह, बहुत वधिया लगदा इत्थे आ के, ठंडा ठंडा मौसम है। तो मैं सोचा भी थोड़े नाल थोड़ी बहुत गलबात की जाए। कनेडा दे विच कई तरह के लोग होंगे ने, है ना, कई तो बहुत ज़्यादा दिल लग जाता है, तो कई कह देंगे ने कि साडा दिल नहीं लग्या, तो वो भी ना कई उन्होंने पिछे कारण होंगे ने कि क्यों नहीं जी लग्या, है ना। कई तो मेरे वर्गे फकर होंगे ने जिन्हों का तो हर एक थान पर दिल लग जाता, मैं तो कोई बड़ा फर्क नहीं मिलता, मैं तो जिते भी जावा मेरा दिल लग जाता, है ना। मैं पिछला थोड़ा जहाँ उन्होंने छड़ दिनी हूँ, तो अगे बद लेनी हूँ हर थान पर जाके, जो मैं इतने आ गई तो फिर मैं इतने आके भी जिम्मे पिछला छड़ता हूँ, यह नहीं है भी जिम्मे घर ही कई लोग जुड़े रहेंगे ने कि सू पिछे घर का फिक्र है कि घर का की बनता है, मैं वो गल्ला नहीं मैं मैटर कर। खुले डुले घा के मैदान से दरख्त है ना, तो आ थोड़े पिछे एक दरख्त जो बड़ा सोहना है वह दिखाई दे, देखो जिम्मे ना बाल नहीं स्ट्रेट कराए होंगे ऐ करके लंबे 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 थले बाल नहीं पूरा ही नहीं आता उस पूरा नहीं आ रहा, कोई गल नहीं जिन्ना की आ रहा, सोहना बड़ा लगता है, बड़ा बहुत है, देखते हैं अंदर चल के ये चला। आ एक लकड़ की आडी लटकी जाती है, इन्ना फैलिया पाया बहुत ज्यादा, देख देखो परे मोढ़ा तो किन्ना फैलिया दूर दूर तक, पता नहीं दरख्त कहदा है, बहुत ज्यादा फैलिया पाया, नीचे जमीन ना लग गया, बिलकुल जमीन दे नाल लगया होया है, वह भी किन्ना चौड़ा है, जड़ जी जड़ बहुत मोटी है, जुड़ा हिलना ही ਪਲੇਸਸ ਹੈਗੀਆਂ ਨੇ ਘੁੰਮਣ ਲਈ ਫਿਰਨ ਲਈ ਬੈਠਣ ਲਈ, ਹੈ ਨਾ, ਇੱਥੇ ਕੋਈ ਡਿਪਰੈਸ਼ਨ ਵਾਲਾ ਮਾਹੌਲ ਮੈਨੂੰ ਲੱਗਦਾ ਨਹੀਂ ਆ, ਪਤਾ ਨਹੀਂ ਕਿਵੇਂ ਲੋਕਾਂ ਨੂੰ ਡਿਪਰੈਸ਼ਨ, ਵੈਸੇ ਚਲੋ ਇਕੱਲਤਾ ਕਰਕੇ ਹੁੰਦੀ ਆ, ਇਕਾਂਤ ਕਰਕੇ ਜਦੋਂ ਲੋਨਲੀਨੈਸ ਹੋ ਜਾਂਦੀ ਆ, ਐਕਚੁਲੀ ਨਾ ਮੈਨੂੰ ਐਂ ਜਿਹਾ ਲੱਗਦਾ ਹੁੰਦਾ ਵੀ ਜਿਹੜਾ ਡਿਪਰੈਸ਼ਨ ਹੈ ਉਹਦਾ ਕਾਰਨ ਇਕੱਲਾਪਣਾ, ਅਤੇ ਇਕੱਲਾਪਣਾ ਅੱਜ ਕੱਲ੍ਹ ਲੋਕਾਂ 'ਚ ਹੋ ਗਿਆ, ਸਟ੍ਰੈਸ ਵੀ ਹੈ, ਕੰਮ ਦਾ ਸਟ੍ਰੈਸ, ਕੰਮ ਦਾ ਸਟ੍ਰੈਸ ਵੀ ਹੈ, ਸਟ੍ਰੈਸ ਤਾਂ ਚਲੋ ਪਹਿਲਾਂ ਵੀ ਲੋਕਾਂ ਨੂੰ ਕੰਮ ਥੋੜ੍ਹਾ ਨਹੀਂ ਸੀ ਹੁੰਦਾ, ਕੰਮ ਬਹੁਤ ਸੀ ਇਹਦੇ 'ਚ, सारे दिन का स्ट्रेस है, फिर उसके बाद आप ही सारा कुछ करना है, मैनेज भी तो आप ही करना सारा कुछ, पर आए हैं भी बंदे बन जाते, 4-5 साल कनेडा ऐ बंदे बना देंदा सीधे, ऐ तकले वर्गे कर देंदा, इत्थे डिप्रेशन बहुत ज्यादा लोगों को है, है ना, ता ही लोग ना इत्थे पेट डॉग बहुत रखते हैं, मैं देखे हर तीजे बंदे दे हाथ दे विच डॉग की संगली होंगी है, तो ऐ लैके घूमी जाते हैं इत्थे, उहदा रीजन यही है क्योंकि घर च जिवें जे मैंबर 4 ने तो उहदे विचों मैनूं लगदा 4 दे 4 तां कदे छुट्टी वाले दिन इकट्ठे हुंदे होणगे हफ्ते बाद ही, कोई एक कम ते जा रहा वह आ रहा तो दूजा जा रहा है ना, भी जां बजुर्ग रह जांदे घरे ते फिर वह एक पैट रख लैंदे आ, उहदे नाल आपदा दिल ला के रखदे आ, ते इह वधिया चीज़ है, वैसे पैट दे नाल दिल बहुत लग जांदा बंदे दा, जिवें हुण साडे टाइसन सीगा उहदे नाल की सी, टाइसन हुण कहिड़ा बोलदा सी यार, उहदे नाल वी ना गल्लां मारी जाणियां जिवें आपां बच्चे नाल गल्लां करदे आ, ਤੇ ਰੌਣਕ ਵੀ ਹੁੰਦੀ ਹੈ ਪੈਟ ਦੀ, ਬਹੁਤ ਰੌਣਕ ਹੁੰਦੀ ਹੈ। ਚਲੋ ਇਹ ਤਾਂ ਹੋ ਗਈ ਆਪਣੀ ਇੱਕ ਵੀ ਇਕੱਲਾਪਣ, ਇਕੱਲਾਪਣ ਕੁਛ ਆਪਾਂ ਆਪਦੇ ਕਰਕੇ ਕੀਤਾ ਵੀ ਹੈਗਾ, ਸਾਡੇ 'ਚ ਨਾ ਈਗੋ ਪ੍ਰੋਬਲਮ ਵੀ ਆ ਗਈ ਵੀ ਮੈਂ ਕੀ ਲੈਣਾ, ਇਹ ਵੀ ਸਾਡੇ 'ਚ ਇੱਕ ਬਹੁਤ ਵੱਡੀ ਗੱਲ ਹੋਈ ਹੋਈ ਆ ਹੁਣ ਕਿ ਮੈਂ ਕੀ ਲੈਣਾ ਕਿਸੇ ਤੋਂ, ਵੀ ਆਪਾਂ ਕੀ ਲੈਣਾ ਕਿਸੇ ਤੋਂ, ਹੈ ਨਾ, ਉਹਨੇ ਫੋਨ ਨਹੀਂ ਕੀਤਾ ਮੈਂ ਕਿਉਂ ਕਰਾਂ, ਉਹ ਨਹੀਂ ਆਇਆ ਮੈਂ ਕਿਉਂ ਆਵਾਂ, ਉਹਨਾਂ ਨੇ ਬੁਲਾਇਆ ਨਹੀਂ ਅਸੀਂ ਕਿਉਂ ਜਾਈਏ, ਇਹ ਬਹੁਤ ਸਾਰੀਆਂ ਗੱਲਾਂ ਹੋ ਗਈਆਂ। ਅਤੇ ਪਰ ਨਾ ਜੇ ਆਪਾਂ ਇੱਕ ਦੂਜੇ ਨੂੰ ਮਿਲਦੇ ਜੁਲਦੇ ਰਹੀਏ
ਤੇ ਉਹਦੇ ਨਾਲ ਇਹ ਚੀਜ਼ਾਂ ਮੈਨੂੰ ਲੱਗਦਾ ਘਟ ਜ਼ਰੂਰ ਸਕਦੀਆਂ ਜੇ ਖਤਮ ਨਹੀਂ ਹੋਣਗੀਆਂ ਹਨ ਜੇ ਤੁਸੀਂ ਆਪਣਿਆਂ ਨੂੰ ਮਿਲਦੇ ਹੋ ਬਹੁਤ ਵਧੀਆ ਲੱਗਦਾ ਉਹ ਦਿਨ ਐਂ ਲੱਗਦਾ ਹੁੰਦਾ ਵੀ ਅੱਜ ਬਹੁਤ ਵਧੀਆ ਦਿਨ ਸੀ ਵੀ ਅੱਜ ਆਪਾਂ ਫਲਾਣਿਆਂ ਨੂੰ ਮਿਲੇ ਉਹਨਾਂ ਦੇ ਘਰ ਗਏ ਜਾਂ ਅਗਲਾ ਸਾਡੇ ਘਰ ਆਇਆ ਤੇ ਇੱਕ ਨਾ ਜਿਵੇਂ ਫਰੈਸ਼ਨੈਸ ਜੀ ਆ ਜਾਂਦੀ ਹੈ ਘਰ ਦੇ ਵਿੱਚ ਵੀ ਨਾ ਮਾਹੌਲ ਜਿਹਾ ਚੇਂਜ ਹੋ ਜਾਂਦਾ ਐਂ ਲੱਗਦਾ ਹੁੰਦਾ ਰੋਜ਼ ਦੇ ਇੱਕੋ ਮਾਹੌਲ ਤੋਂ ਅਸੀਂ ਬੋਰ ਹੋਏ ਪਏ ਹੁੰਦੇ ਹਾਂ ਘਰੇ ਰੋਜ਼ ਇੱਕੋ ਘਰੇ ਰਹਿ ਕੇ ਬਿਗ ਬਾਸ ਵਾਲੇ ਵਾਂਗੂ ਹਾਂ ਚਲੋ ਆਪਾਂ ਨਹੀਂ ਆਪਾਂ ਇੱਕ ਘਰੇ ਵੀ ਰਹਿ ਕੇ ਚਲੋ ਆਪਾਂ ਕਿਸੇ ਦੇ ਜਾਂਦੇ ਹਾਂ ਪਰ ਅਗਲਾ ਵੀ ਜਦੋਂ ਸਾਡੇ ਘਰੇ ਆਉਂਦਾ ਉਦੋਂ ਵੀ ਸਾਨੂੰ ਐਂ ਲੱਗਦਾ ਵੀ ਘਰ ਦਾ ਜਿਹੜਾ ਮਾਹੌਲ ਹੈ ਨਾ ਉਹੀ ਬਦਲ ਜਾਂਦਾ ਤੇ ਉਹ ਚੇਂਜ ਜ਼ਰੂਰੀ ਹੁੰਦੀ ਆ ਅੱਗੇ ਲੋਕਾਂ ਦਾ ਆਪਸ ਵਿੱਚ ਮੇਲ ਜੋਲ ਬਹੁਤ ਜ਼ਿਆਦਾ ਸੀ ਕੰਮ ਤਾਂ ਅੱਗੇ ਵੀ ਬਹੁਤ ਕਰਦੇ ਸੀ ਅੱਗੇ ਲੇਡੀਜ਼ ਕਿੰਨੇ ਕੰਮ ਕਰਦੀਆਂ ਸੀਗੀਆਂ ਹੁਣ ਤਾਂ ਉਹ ਕੰਮ ਹੀ ਨਹੀਂ ਰਹੇ ਹੈਗੇ ਪਰ ਮੇਲ ਜੋਲ ਆ ਜਿਹੜਾ ਲੋਕਾਂ 'ਚ ਘਟ ਗਿਆ ਇੱਕ ਤਾਂ ਸਾਡੇ 'ਚ ਈਗੋ ਪ੍ਰੋਬਲਮ ਆ ਗਈ ਇਹ ਨਹੀਂ ਸਾਨੂੰ ਕੁਛ ਕਰਨ ਦੇ ਰਹੀ ਇਹ ਸਾਡਾ ਮੇਲ ਜੋਲ ਖਤਮ ਕਰਦੀ ਜਾਂਦੀ ਹੈ ਪਰ ਮੈਨੂੰ ਲੱਗਦਾ ਮਿਲਣਾ ਜੁਲਣਾ ਬਹੁਤ ਜ਼ਰੂਰੀ ਹੈ ਹਨਾ ਇੱਕ ਨਾ ਟਾਈਮ ਹੁੰਦਾ ਉਮਰ ਦੇ ਵਿੱਚ ਨਾ ਲਾਈਫ ਦੇ ਵਿੱਚ ਇੱਕ ਪੜਾਅ ਇਹੋ ਜਿਹਾ ਹੁੰਦਾ ਪਹਿਲਾਂ ਸਾਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਕੀ ਲੈਣਾ ਕਿਸੇ ਤੋਂ ਪਰ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਜਦੋਂ ਸਾਨੂੰ ਲੱਗਦਾ ਹੈ ਕਿ ਕੋਈ ਸਾਨੂੰ ਮਿਲੇ ਕੋਈ ਸਾਡੇ ਆਵੇ ਜਾਂ ਅਸੀਂ ਕਿਸੇ ਦੇ ਜਾਈਏ ਹਨਾ ਤੇ ਫੇਜ਼ ਹੁੰਦੇ ਨੇ ਨਾ ਲਾਈਫ ਦੇ ਵਿੱਚ ਕਈ ਤਰ੍ਹਾਂ ਦੇ ਉਹਨਾਂ ਦੇ ਵਿੱਚੋਂ ਲੰਘਣਾ ਪੈਂਦਾ ਬੰਦੇ ਨੂੰ ਬਚਪਨ ਦਾ ਹੋਵੇ ਜਿਹੜੀ ਜਵਾਨੀ ਦੇ ਵਿੱਚ ਜਦੋਂ ਬੰਦਾ ਹੁੰਦਾ ਉਦੋਂ ਜੋਸ਼ ਹੁੰਦਾ ਉਦੋਂ ਤਾਂ ਉਹਨੂੰ ਐਂ ਲੱਗਦਾ ਵੀ ਮੈਨੂੰ ਤਾਂ ਲੋੜ ਹੀ ਨਹੀਂ ਹੈ ਕਿਸੇ ਦੀ ਮੇਰੇ 'ਚ ਜ਼ੋਰ ਹੀ ਬਹੁਤ ਹੈ ਹਨਾ ਫਿਰ ਹੌਲੀ ਹੌਲੀ ਜਿਵੇਂ ਢਲਦਾ ਜਾਂਦਾ ਬੰਦਾ ਉਵੇਂ ਸੁਭਾਅ ਜਿਹੜਾ ਉਹ ਵੀ ਢਲਦਾ ਜਾਂਦਾ ਬੰਦੇ ਦਾ ਉਦੋਂ ਬੰਦਾ ਚਾਹੁੰਦਾ ਹੈ ਕਿ ਮੇਲ ਮਿਲਾਪ ਕੀਤਾ ਜਾਵੇ ਮੇਰੇ ਪਰ ਉਦੋਂ ਮੈਨੂੰ ਲੱਗਦਾ ਉਦੋਂ ਪੋਸੀਬਲ ਨਹੀਂ ਹੁੰਦਾ ਹੈਗਾ ਜਿਹੜੇ ਤਾਂ ਗੈਪ ਤੁਸੀਂ ਪਹਿਲਾਂ ਬਣਾ ਲੈਂਦੇ ਹੋ ਨਾ ਫਿਰ ਉਹ ਗੈਪ ਭਰੇ ਨਹੀਂ ਜਾਂਦੇ ਇਸ ਲਈ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹੂੰਗੀ ਵੀ ਜਿਹੜੇ ਅੱਜ ਕੱਲ੍ਹ ਦਾ ਯੂਥ ਆ ਉਹਨੂੰ ਵੀ ਥੋੜ੍ਹਾ ਜਿਹਾ ਨਾ ਬਣਾ ਕੇ ਰੱਖਣੀ ਚਾਹੀਦੀ ਹੈ ਇੱਕ ਦੂਜੇ ਨਾਲ ਮੇਲ ਜੋਲ ਰੱਖਣਾ ਚਾਹੀਦਾ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ ਇੱਕ ਤਾਂ ਮੋਬਾਈਲ ਵੀ ਸਾਨੂੰ ਕੁਛ ਕਰਨ ਨਹੀਂ ਦੇ ਰਿਹਾ ਹਨਾ ਮੈਂ ਤਾਂ ਆਪ ਇਹਦੇ ਵਿੱਚ ਹੀ ਇਹਦੇ ਵਿੱਚ ਮੋਬਾਈਲ ਤਾਂ ਮੈਂ ਵੀ ਨਹੀਂ ਖੜਾ ਛੱਡਦੀ ਸਾਰਾ ਦਿਨ ਅਤੇ ਮੋਬਾਈਲ 'ਚੋਂ ਜੇ ਆਪਾਂ ਬਾਹਰ ਨਿਕਲੀਏ ਤਾਂ ਫਿਰ ਮੈਨੂੰ ਲੱਗਦਾ ਪਤਾ ਲੱਗੇ ਕਿ ਦੁਨੀਆ ਹੋਰ ਵੀ ਵਧੀਆ ਸੋਹਣੀ ਹੈਗੀ ਆ ਪਰ ਅਸੀਂ ਇਹਦੇ ਵਿੱਚੋਂ ਹੀ ਨਹੀਂ ਨਿਕਲ ਰਹੇ ਸਾਰੀ ਦੁਨੀਆ ਨੂੰ ਅਸੀਂ ਮੋਬਾਈਲ 'ਚੋਂ ਦੇਖੀ ਜਾਂਦੇ ਹਾਂ ਸਾਰਾ ਦਿਨ ਹੈ ਨਾ ਅਤੇ ਸੋਸ਼ਲ ਮੀਡੀਆ ਨੇ ਵੀ ਸਾਡੀ ਜਿਹੜੀ ਲੋਕਾਂ ਨਾਲ ਗੱਲਬਾਤ ਆ ਉਹ ਘਟਾਤੀ ਆ ਅਸੀਂ ਬਸ ਉਹਦੇ 'ਤੇ ਮੈਸੇਜ ਆ ਜਾਂਦੇ ਨੇ ਪਿਕਸ ਆ ਜਾਂਦੀਆਂ ਨੇ ਹੁਣ ਮੇਰੇ ਵਰਗੀ ਤਾਂ ਵਲੌਗ ਪਾ ਦਿੰਦੀ ਹੈ ਅਤੇ ਅਗਲੇ ਨੂੰ ਮੇਰਿਆਂ ਵਰਗੀ ਹੋ ਜਾਂਦੀ ਹੈ ਅਗਲਾ ਕਹਿੰਦਾ ਚੱਲ ਦੇਖ ਤਾਂ ਲਿਆ ਪਤਾ ਲੱਗ ਗਿਆ ਹੈ ਨਾ ਸਾਡਾ ਤਾਂ ਰੋਜ਼ ਦਾ ਰੂਟੀਨ ਵੀ ਸ਼ੇਅਰ ਹੋ ਜਾਂਦਾ ਇਹ ਚੀਜ਼ਾਂ ਨੇ ਵੀ ਸਾਡਾ ਆਪਸ 'ਚ ਗੱਲਬਾਤ ਆ ਜਿਹੜੀ ਉਹ ਘਟਾਈ ਹੈ ਜਾਂ ਵਟਸਐਪ 'ਤੇ ਮੈਸੇਜ ਹੋ ਜਾਂਦੇ ਨੇ ਮੈਸੇਜ ਥਰੂ ਬਹੁਤ ਗੱਲਾਂ ਬਾਤਾਂ ਹੋ ਜਾਂਦੀਆਂ ਨੇ ਲਓ ਜੀ ਇਹ ਸੀਗੀਆਂ ਬਹੁਤ ਸਾਰੀਆਂ ਗੱਲਾਂ ਜਿਹਦੇ ਕਰਕੇ ਅੱਜ ਕੱਲ੍ਹ ਲੋਕ ਆ ਜਿਹੜੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ ਪਰ ਮਸਤ ਮੌਲੇ ਬਣ ਜਾਓ ਖੁਸ਼ ਰਹੋ ਇਕੱਲੇ ਜਿਉਣਾ ਸਿੱਖ ਲਓ ਜਿਵੇਂ ਇਕੱਲੇ ਆਏ ਹਾਂ ਅਤੇ ਇਕੱਲੇ ਜਾਣਾ ਸਾਥ ਕੋਈ ਸਦਾ ਲਈ ਨਿਭਾਉਂਦਾ ਨਹੀਂ ਆ ਨਾ ਆਪਾਂ ਕਿਸੇ ਦੇ ਸਾਥ ਹਮੇਸ਼ਾ ਨਿਭਾਉਣੇ ਆ ਨਾ ਕਿਸੇ ਹੋਰ ਨੇ ਸਾਡੇ ਸਾਥ ਹਮੇਸ਼ਾ ਨਿਭਾਉਣੇ ਆ ਕੋਈ ਕਿਸੇ ਦਾ ਜੀ ਲਵਾਉਣ ਲਈ ਇਸ ਦੁਨੀਆ 'ਚ ਨਹੀਂ ਆਇਆ ਸਾਰਿਆਂ ਨੇ ਆਪਦਾ ਜੀ ਆਪੇ ਹੀ ਲਾਉਣਾ ਹੈ ਇਸ ਕਰਕੇ ਮੇਰੇ ਵਰਗੇ ਮਸਤ ਹੋ ਜਾਓ ਜਿੱਥੇ ਜਾਓ ਉੱਥੇ ਜੀ ਲਾ ਲਓ ਇਹਨਾਂ ਦਰੱਖਤਾਂ ਨਾਲ ਲਾ ਲਓ ਇਸ ਕੁਦਰਤ ਦੇ ਨਾਲ ਲਾ ਲਓ ਇੱਧਰ ਉੱਧਰ ਗੇੜੇ ਗੂੜੇ ਕੱਢ ਕੇ ਲਾ ਲਓ ਹੋਰ ਨਹੀਂ ਤਾਂ ਜਿਹੜਾ ਕੋਈ ਮਿਲਦਾ ਉਸ ਨੂੰ ਬੁਲਾ ਲਓ ਉਹਦੇ ਨਾਲ ਗੱਲਬਾਤ ਕਰ ਲਓ ਅਤੇ ਬਸ ਖੁਸ਼ ਰਹੋ ਡਿਪਰੈਸ਼ਨ ਡਿਪਰੂਸ਼ਨ ਨੂੰ ਮਾਰੋ ਗੋਲੀ ਹਾਂ ਮੈਨੂੰ ਯਾਦ ਨਹੀਂ ਆ ਰਿਹਾ ਸੀ ਮੈਂ ਕਿਹੜਾ ਸੂਟੇਬਲ ਵਰਡ ਯੂਜ਼ ਕਰਾਂ ਕਿ ਡਿਪਰੈਸ਼ਨ ਆ ਜਿਹੜਾ ਉਹ ਸਾਡੇ ਗੇਟ ਤੱਕ ਜਾਂਦਾ ਹੀ ਮਰ ਜੇ ਗੋਲੀ ਆ ਜਿਹੜੀ ਉਹ ਸਭ ਤੋਂ ਸੂਟੇਬਲ ਵਰਡ ਹੈ ਦੇਸ਼ ਕਹਿੰਦਾ ਡਿਪਰੈਸ਼ਨ ਡਿਪਰੂਸ਼ਨ ਦੇ ਮਾਰੋ ਗੋਲੀ ਠੀਕ ਹੈ ਕਿ ਦੁਬਾਰਾ ਵਾਪਸ ਸਾਡੇ ਕੋਲ ਆਵੇ ਨਾ ਦੇਖੋ ਜੀ ਆਪਾਂ ਤਾਂ ਡਿਪਰੈਸ਼ਨ ਨੂੰ ਨੇੜੇ ਨਹੀਂ ਆਉਣ ਦਿੰਦੇ ਅਸੀਂ ਤਾਂ ਆਪਦੇ ਆਪ ਨੂੰ ਕਰਕੇ ਰੱਖਦੇ ਹਾਂ ਬਿਜ਼ੀ ਦੇਖੋ ਮੈਂ ਜਿਵੇਂ ਦੇਸ਼ ਆ ਗਿਆ ਹੈ ਨਾ ਅਤੇ ਚਲੋ ਤੁਹਾਨੂੰ ਪਤਾ ਹੀ ਆ ਦੇਸ਼ ਦੇ ਪਾਪਾ ਵੀ ਨਹੀਂ ਰਹੇ ਅਤੇ ਮੈਂ ਆਪਦੇ ਆਪ ਦਾ ਜਿਹੜਾ ਇਕੱਲਾਪਣ ਸੀਗਾ ਉਹ ਮੈਂ ਕਿਵੇਂ ਦੂਰ ਕੀਤਾ ਮੈਂ ਸੋਸ਼ਲ ਮੀਡੀਆ ਦੇ ਥਰੂ ਕਰ ਲਿਆ ਕਈ ਵਾਰੀ ਸੋਸ਼ਲ ਮੀਡੀਆ ਤੁਹਾਡਾ ਫਰੈਂਡ ਵੀ ਬਣ ਜਾਂਦਾ ਜਿਹਨੂੰ ਆਪਾਂ ਸਹੀ ਤਰੀਕੇ ਨਾਲ ਯੂਜ਼ ਕਰੀਏ ਤਾਂ ਮੈਂ ਇਹਨੂੰ ਹੀ ਆਪਣਾ ਸਾਥੀ ਬਣਾ ਲਿਆ ਹੁਣ ਮੈਂ ਸੋਸ਼ਲ ਮੀਡੀਆ ਦੇ ਥਰੂ ਹਰੇਕ ਗੱਲਬਾਤ ਕਰਦੀ ਹਾਂ ਹੈ ਨਾ ਹਰ ਇੱਕ ਮੈਨੂੰ ਦੇਖਦਾ ਮੈਨੂੰ ਅਗਲੇ ਨੂੰ ਹਰੇਕ ਨੂੰ ਐਂ ਲੱਗਦਾ ਵੀ ਜਿਵੇਂ ਮੈਂ ਮਿਲਿਆ ਵਰਗੀ ਹੋ ਗਈ ਅਤੇ ਮੈਂ ਅਗਲੇ ਦੇ ਕਮੈਂਟ ਪੜ੍ਹਦੀ ਹਾਂ ਅਗਲੇ ਦੇ ਮੈਸੇਜ ਪੜ੍ਹਦੀ ਹਾਂ ਅਤੇ ਮੈਨੂੰ ਵੀ ਐਂ ਲੱਗਦਾ ਹੁੰਦਾ ਵੀ ਜਿਵੇਂ ਨਾ ਮੈਂ ਅਗਲੇ ਨੂੰ ਰੋਜ਼ ਮਿਲਦੀ ਹੁੰਦੀ ਹਾਂ ਹੈ ਨਾ ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀ ਕਮੈਂਟ ਕਰਿਆ ਕਰੋ ਜ਼ਰੂਰ ਪਲੀਜ਼ ਅਤੇ ਉਹਦੇ ਨਾਲ ਜਿਹੜਾ ਮੇਰਾ ਇਕੱਲਾ ਪਾਣਾ ਉਹ ਤਾਂ ਬਿਲਕੁਲ ਦੂਰ ਹੋਇਆ ਅਤੇ ਤੁਹਾਡੇ ਕਮੈਂਟਾਂ ਨਾਲ ਵੀ ਮੇਰਾ ਬਹੁਤ ਦੂਰ ਹੁੰਦਾ ਹੈ ਨਾ ਮੈਨੂੰ ਲੱਗਦਾ ਕਿ ਅਗਲਾ ਮੇਰੀ ਮਤਲਬ ਕਿ ਮੇਰੀ ਵਲੌਗ ਦੇਖਦਾ ਹੈ ਅਗਲੇ ਮੇਰੀ ਸ਼ਾਰਟ ਵੀਡੀਓ ਦੇਖਦੇ ਨੇ ਜੋ ਵੀ ਮੈਂ ਪਾਉਣੀ ਆ ਸੋਸ਼ਲ ਮੀਡੀਆ ਦੇ ਥਰੂ ਅਤੇ ਮੈਂ ਤਾਂ ਇਹਨੂੰ ਆਪਦਾ ਸਾਥੀ ਬਣਾ ਲਿਆ ਅਤੇ ਤੁਸੀਂ ਵੀ ਸਾਰੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਅਸੀਂ ਹੁਣ ਡਿਪਰੈਸ਼ਨ 'ਚ ਜਾ ਰਹੇ ਹਾਂ ਇਕੱਲੇ ਹੋ ਰਹੇ ਹਾਂ ਬਿਲਕੁਲ ਪਰਵਾਹ ਨਾ ਕਰੋ ਕਿਸੇ ਦੀ ਥੋੜ੍ਹਾ ਜਿਹਾ ਟਾਈਮ ਤੁਹਾਨੂੰ ਲੱਗੂਗਾ ਦੂਜਿਆਂ ਨੂੰ ਵੀ ਲੱਗਦਾ ਹੈ ਨਾ ਵੀ ਇਹ ਕਿ ਇਹਨੇ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਮੇਰੇ ਲਈ ਵੀ ਕਹਿੰਦੇ ਹੋਣਗੇ ਵੀ ਆਹ ਇਹਨੇ ਨਵਾਂ ਹੀ ਕੰਮ ਸ਼ੁਰੂ ਕਰ ਲਿਆ ਪਰ ਤੁਸੀਂ ਉਹ ਵਾਲਾ ਕੰਮ ਕਰਦੇ ਜਾਓ ਜਿਹੜਾ ਤੁਹਾਡੇ ਲਈ ਤੁਹਾਡੀ ਸਿਹਤ ਲਈ ਅਤੇ ਤੁਹਾਡੇ ਲਈ ਬਹੁਤ ਵਧੀਆ ਜਾਂ ਤੁਹਾਨੂੰ ਖੁਸ਼ ਰੱਖ ਸਕਦਾ ਤੁਹਾਨੂੰ ਖੁਸ਼ ਰੱਖ ਸਕਦਾ ਜਿਹੜੀ ਚੀਜ਼ ਤੁਹਾਨੂੰ ਵਧੀਆ ਰੱਖ ਸਕਦੀ ਹੈ ਤੰਦਰੁਸਤ ਰੱਖ ਸਕਦੀ ਹੈ ਹੈ ਨਾ ਤੁਹਾਡਾ ਇਕੱਲਾਪਣ ਦੂਰ ਕਰ ਸਕਦੀ ਹੈ ਤੁਹਾਡਾ
ਤੁਹਾਡੇ ਮੂੰਹ 'ਚ ਆ ਕੇ ਬੁਰਕੀ ਨਹੀਂ ਪਾਉਣੀ, ਜੇ ਤੁਸੀਂ ਰੋਈ ਜਾਂਦੇ ਹੋ ਤੁਸੀਂ ਰੋਟੀ ਨਹੀਂ ਖਾਧੀ ਕਿਸੇ ਨੇ ਨਹੀਂ ਪੁੱਛਣਾ, ਆਪਦਾ ਟਾਈਮ ਆਪ ਕੱਢਣਾ, ਆਪਦੇ ਦੁੱਖ 'ਚੋਂ ਖੁਦ ਨਿਕਲਣਾ। ਇਸ ਕਰਕੇ ਤੁਸੀਂ ਜੋ ਮਨ ਕਰਦਾ ਵੀ ਸਾਡਾ ਇਹਦੇ 'ਚ ਬਿਜ਼ੀ ਹੋ ਕੇ ਅਸੀਂ ਠੀਕ ਰਹਿ ਸਕਦੇ ਹਾਂ, ਖੁਸ਼ ਰਹਿ ਸਕਦੇ ਹਾਂ, ਉੱਥੇ ਬਿਲਕੁਲ ਹਿਚਕਚਾਉਣ ਦੀ ਲੋੜ ਨਹੀਂ ਹੈਗੀ। ਬਿਲਕੁਲ ਪਰਵਾਹ ਕਰਨੀ ਛੱਡ ਦਿਓ, ਪਰ ਕਦੇ ਕੋਈ ਗਲਤ ਰਸਤਾ ਚੂਜ਼ ਨਾ ਕਰੋ, ਸਹੀ ਹੋਵੇ ਜਿਹੜਾ ਤੁਹਾਡਾ ਰਸਤਾ ਹੋਵੇ। ਦੁਨੀਆ ਦਾ ਕੀ ਹੈ, ਜਿਵੇਂ ਕਹਿੰਦੇ ਹੁੰਦੇ ਆ ਦਾਤੀ ਦੇ ਇੱਕ ਪਾਸੇ ਦੰਦੇ ਅਤੇ ਦੁਨੀਆ ਦੇ ਦੋਨੇ ਪਾਸੇ ਦੰਦੇ, ਅਤੇ ਦੁਨੀਆ ਨੇ ਤਾਂ ਚੰਗੇ ਮਾੜੇ, ਉਹਨਾਂ ਨੇ ਤਾਂ ਚਾਹੇ ਤੁਸੀਂ ਚੰਗਾ ਕਰੀ ਜਾਓ, ਮਾੜੇ ਨੂੰ ਤਾਂ ਦੇਖੋ ਮਾੜਾ ਕਹਿਣਾ ਹੀ ਹੈ, ਜੇ ਤੁਸੀਂ ਚੰਗਾ ਵੀ ਕਰੀ ਜਾਓਗੇ ਤਾਂ ਵੀ ਉਹਨਾਂ ਨੇ ਤਾਂ ਬੋਲੀ ਜਾਣਾ। ਦੁਨੀਆ ਤਾਂ ਰੱਬ ਤੋਂ ਨਹੀਂ ਖੁਸ਼, ਦੁਨੀਆ ਤਾਂ ਰੱਬ ਤੋਂ ਨਹੀਂ ਖੁਸ਼, ਦੁਨੀਆ ਆਪਣੇ ਤੋਂ ਤਾਂ ਕੀ ਹੋਣਾ ਨਹੀਂ ਕਰ ਸਕਦਾ। ਇਸ ਕਰਕੇ ਜੇ ਤੁਸੀਂ ਸੋਚੋ ਵੀ ਅਸੀਂ ਸਾਰਿਆਂ ਨੂੰ ਸੈਟਿਸਫਾਈ ਕਰ ਲਵਾਂਗੇ ਜਾਂ ਦੁਨੀਆ ਸਾਨੂੰ ਬਹੁਤ ਚੰਗਾ ਕਹੂਗੀ, ਉਹ ਤਾਂ ਤੁਸੀਂ ਭੁੱਲ ਜਾਓ। ਆਹ ਦੇਖੋ ਜਿਵੇਂ ਹੁਣ ਇਹ ਇੱਕ ਲੇਡੀ ਹੈ ਹੈ ਨਾ, ਇਹ ਆਪਣਾ ਲਈ ਫਿਰਦੀ ਹੈ ਕੁੱਤਾ ਨਾਲ ਪੈਟ, ਅਤੇ ਜਮਾਂ ਬਜ਼ੁਰਗ ਹੈ, ਮਸਾਂ ਤੁਰਦੀ ਹੈ, ਅਤੇ ਪਰ ਐਂ ਨਹੀਂ ਪਤਾ ਵੀ ਇਹ ਘਰ 'ਚ ਇਕੱਲੀ ਹੋਵੇ, ਆਪਣਾ ਜਿਹੜਾ ਇਕੱਲਾਪਣ ਦੂਰ ਕਰਨ ਵਾਸਤੇ ਇਹਨੇ ਪੈਟ ਰੱਖਿਆ ਹੋਇਆ, ਅਤੇ ਇਹਨੇ ਇਹਨੂੰ ਆਪਦਾ ਸਾਥੀ ਬਣਾ ਲਿਆ, ਇਹਦੇ ਵਿੱਚ ਹੀ ਖੁਸ਼ੀ ਲੱਭੀ ਜਾਂਦੀ ਹੈ। ਇਹ ਨਾਲੇ ਐਂ ਨਾ ਆਪਣੇ ਤਾਂ ਕੋਈ ਦੇਖੂਗਾ ਕਹੂਗਾ ਵੀ ਇਹਨੂੰ ਕੀ, ਇਹ ਉਮਰੇ ਲੋੜ ਪਈ ਆ, ਐਵੇਂ ਘਰੇ ਆਰਾਮ ਨਾਲ ਬੈਠੇ, ਪਰ ਜੇ ਇਹ ਘਰੇ ਬੈਠੀ ਰਹੇ ਤਾਂ ਇਹ ਜਮੀ ਬੈਠੀ ਰਹਿ ਜੂ, ਜਮੀ ਬੈਠੀ ਰਹਿ ਜੂਗੀ, ਤੇ ਹੁਣ ਇਹ ਕਿਸੇ ਦੇ ਮੱਥੇ ਲੱਗਦੀ ਆ ਬਾਹਰ ਨਿਕਲਦੀ ਆ, ਹਾਂ ਤੇ ਆਪਣੇ ਤਾਂ ਫਿਰ ਕਾਹਦੇ ਹੁੰਦੇ ਹੋ ਫੋਨ ਵੀ ਬੰਦ ਹੋ ਰਹਿਣਾ ਤੁਹਾਡਾ। ਅਸੀਂ ਤਾਂ ਰੋਟੀ ਖਾ ਆਏ ਸੀਗੇ ਤੇ ਹੁਣ ਸਬਜ਼ੀ ਮੈਂ ਬਣਾਉਣੀ ਆ, ਹਜੇ ਜਾ ਕੇ ਆਟਾ ਵੀ ਗੁੰਨਣਾ ਕਿਉਂਕਿ ਤੋਜੀ ਵਾਸਤੇ ਸਬਜ਼ੀ ਹੈ ਨਹੀਂ ਤੇ ਰੋਟੀ ਵੀ ਉਹਦੀ ਮੈਂ ਬਣਾਉਣੀ ਆ, ਤੇ ਹਜੇ ਸ਼ਾਮ ਦਾ ਕੰਮ ਮੈਂ ਕਰਨ ਵਾਲਾ ਹੈ ਬਸ, ਆਪਦਾ ਜਿਹੜਾ ਪਿਆ ਸੀਗਾ ਦਿਨ ਦਾ ਉਹ ਅਸੀਂ ਖਾ ਕੇ ਆ ਗਏ ਸੀ। ਚਲੋ ਹੁਣ ਆਪਾਂ ਕਰਦੇ ਹਾਂ ਜਾ ਕੇ ਘਰੇ ਕੰਮ, ਹੁਣ ਮੇਰਾ ਫੋਨ ਦੀ ਬੈਟਰੀ ਹੈ ਜਿਹੜੀ ਉਹ ਬਿਲਕੁਲ ਗਈ। ਲਓ ਜੀ ਹੁਣ ਅਸੀਂ ਆ ਗਏ ਘਰ ਅਤੇ ਆਦੇਸ਼ ਚੱਲਿਆ ਗਿਆ ਜਿੰਮ, ਅਤੇ ਹੁਣ ਮੈਂ ਬਣਾਉਣੀ ਆ ਸਬਜ਼ੀ ਤੁਜੀ ਵਾਸਤੇ ਅਤੇ ਨਾਲੇ ਬਣਾਉਂਗੀ ਫੁਲਕਾ। ਅਤੇ ਤੁਹਾਨੂੰ ਜੇ ਸਾਡਾ ਅੱਜ ਦੇ ਜਿਹੜੀਆਂ ਗੱਲਾਂ ਬਾਤਾਂ ਨੇ ਵਧੀਆ ਲੱਗੀਆਂ ਤਾਂ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਹੁਣ ਮਿਲਾਂਗੇ ਆਪਾਂ ਫਿਰ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।